अज एक जहा मसला लेके तुहाडे सामने आया जिसनों सुन के तुहाडे पैरां हेठों जमीन खिसक जाएगी। शिकार तो बंदा होया ही होया पर अपने आप जिहड़ी हफ्स की भुख आ वह भी पंडित नूं दस रहा कि मैं किवें मिटाउणी चाहुंदा। अपने प्रेम दे जाल विच फसाउणा चाहुंदा। ये कह रहा है मेरे को जिहड़ी काम करदी है कुड़ी नौकरानी जिहड़ी है उहदी 30-32 साल उम्र हैगी है जी ते वशीकरण करना चाहूंगा। कोशिश करांगे परिवार नूं मिलके लड़की तक पहुंच करके रेप का पर्चा जिहड़ा वा दर्ज कराईए क्योंकि वो गलत किया। ऑडियो हाले तक किसी को नहीं है, ऑडियो सिर्फ तुहाडे कोले आ। तुहाडा सोर्स किवें पैदा कीता? ओ मतलब साडे बहुत सोर्सेस आ, सानूं मतलब की कहिंदे आ जेलां दे विचों इनफॉर्मेशन मिल जांदी आ। देखो इस तरह के कई ने, कई तो असं बड़े हैरान हो जाए परिवारक मैंबर तक वशीकरण करने की गल कर देंगे। मैं सुन के हैरान हूँ कई। उस पंडित ने भी लखा रुपया ले लिया होना उस बुजुर्ग को? देखो वो जानता जो मतलब जोड़ा वा बंदा जोड़ा है मतलब बलविंदर सिंह बाबा वो जानता। पेरेंट्स में भी इस गल का या घरद्यानों परिवार को इस गल का ध्यान रखना चाहिए, देखना चाहिए। तो उन्होंने लड़कियों भी जे खुद ना खासा कोई इस तरह की प्रॉब्लम आती तो साडा कंटैक्ट कर। हाँ जी हाँ जी। कहाँ पे? अपने घर में? तो उसके घर में? उसके घर में नहीं, अपने पिंड में ही। आपकी उम्र कितनी हो गई? आपकी उम्र 18 साल हो। सत श्री अकाल जी, रंगला पंजाब टोरंटो टीवी वेख रहे हो तुसी ते मैं तुहाडा अपना रणजीत सिंह राणा ते मेरे नाल मेरे सहयोगी पत्रकार नसीब सिंह विरक। अज एक जहा मसला लेके तुहाडे सामने आया जिसनों सुन के तुहाडे पैरां हेठों जमीन खिसक जाएगी। मसला की है? मसला यह है कि एक 60 साल का बुजुर्ग किसी तांत्रिक बंगाली बाबे नूं, जिवें असीं प्रोग्राम बनाना शुरू किया है वहम भरम, उस विच वी असीं दिखाउने हुंने आ कि जिहड़े बंगाली तांत्रिक जिहड़े बाबे आ, ज्योतिषी आ, जिहड़े पंडित आ, उन्हां दा जिहड़े लोकी शिकार हो जांदे आ। पर इत्थे शिकार तां बंदा होया ही होया पर अपने आप जिहड़ी हफ्स की भुख आ वह भी पंडित नूं दस रहा कि मैं किवें मिटाउणी चाहुंदा। इहदे विच इह आ कि मसला बंदा 60 साल दा वा जिहड़ा इत्थे, मैं पिंड भी दसूंगा, बाई जी जिहड़े मेरे नाल खड़े पहले इहनां बारे दस देना कि ह्यूमन राइट्स यूनीवर्सल दे प्रधान सतनाम सिंह धालीवाल आ, जिहड़े बहुत वारी अपने कैमरे दे अगे अजिहे मसले लैके आउंदे आ। अते जिहड़ा असीं वहम भरम प्रोग्राम शुरू कीता उस दे विच वी इहनां ने साडा पूरा सहयोग दित्ता होया। अज इहनां ने इक जहा मसला सानूं बुलाया अते सानूं बुला के इक जहा मसला दस्सिया। इक रिकॉर्डिंग तुहानूं सुणावांगे जिस दे विच इक 60 साल दा बुजुर्ग एक तांत्रिक बाबे नूं फोन करदा ते कहिंदा जिहड़े मेरे घर दे विच काम करन वाली वर्कर आ, उसका असीं नाम भी इहनां तों पुछांगे कि उस वर्कर नूं मैं वसीकरण करना चाहुंदा ते अपने प्रेम दे जाल विच फसाउणा चाहुंदा। सब तो पहला स्वागत कर लैने सतनाम सिंह धालीवाल दा पूरे मसले की जानकारी वास्ते। धालीवाल जी स्वागत। हाँ धन्यवाद। धालीवाल साहब किवें, ये मसले बारे थोड़ी जानकारी दे रहे हो? साढ़े कोई सोर्सिस दे राहीं साढ़े को एक मतलब जिहड़ी आ आडियो आई सी जिहदे विच एक बलविंदर सिंह बाबा पिंड कूका तहसील पलथ जिला कपूरथला दा, जिला कपूरथला पिंड तहसील पलथ ते पिंड कूका कूका जी, ते ओ कोई आंडिया दा व्यापारी है जी। ओ मतलब व्यापारी एक होर रेहड़ी हुंदी जां एक बिजनेसमैन आंडिया दा? आई डोंट नो, मतलब बिजनेस उहदा आ इस टाइप दा। ते 60 साल दे करीब 65 दी उम्र हैगी आ उहदी जी। ते ओ आडियो दे विच एक ज्योतिषी एक पंडित नूं जां तांत्रिक नूं ये कह रहा भी मेरे को जिहड़ी काम करदी है कुड़ी नौकरानी जिहड़ी है उहदी 30-32 साल उम्र हैगी है जी, ते उहनूं मैं उहदा वशीकरण करना चाहुंदा भी उह मैं अपनी मर्जी मुताबक जिहड़ा उहदे नाल संबंध बनाउणे चाहुंदा, जिहड़ा बहुत गलत गल आ, सानूं बहुत गलत गल लगी है भी इह गलत गल भी इहो जिही गल नहीं होणी चाहीदी क्योंकि उह भी किसे दी धी आ जी। ते असीं उह कोशिश कर रहे हां भी उह लड़की दे परिवार तक पहुँच करके क्योंकि वो लड़की अजे भी सोर्सिस तो पता लग रहा भी वो घर ही काम कर रही है तो वो इतों तक कहता भी मैं इन्हें संबंध भी बनाए हैं तो असं रिकॉर्डिंग गल मान रहा भी हाँ मैं संबंध बनाए हैं तो असी को क्योंकि ये गलत है जी, क्योंकि रेप की भाषा आ किसी ना जोरा जबरी मतलब ज किसी कोई चीज़ दे के नशे वाली फिर उन्हें रेप करना
ਮਤਲਬ ਬਲਾਤਕਾਰ ਕਰਨਾ ਜਾਂ ਉਹਦੇ ਨਾਲ ਉਹਦੇ ਬੱਚੇ ਨੂੰ ਚੱਕ ਕੇ ਜਾਂ ਉਹਦੇ ਕੰਨ 'ਤੇ ਕੋਈ ਰਿਵਾਲਵਰ ਜਾਂ ਕੋਈ ਇਹੋ ਜਿਹਾ ਵੈਪਨ ਰੱਖ ਕੇ ਮਤਲਬ ਫੇਕ ਕਰਨਾ ਜਾਂ ਵਿਆਹ ਦਾ ਝਾਸਾ ਦੇ ਕੇ ਕਰਨਾ। ਅੱਛਾ, ਪਰ ਇਹ ਇੱਕ ਮਤਲਬ ਜਾਦੂ ਦਾ ਉਹ ਮਤਲਬ ਸਹਾਰਾ ਲੈ ਕੇ ਜੀ ਕਰਨਾ ਚਾਹੁੰਦਾ ਅਤੇ ਉਹਦੇ 'ਚ ਮੰਨਿਆ ਇਹ ਖੁਦ ਮੰਨ ਰਿਹਾ ਵੀ ਮੈਂ ਉਹਦੇ ਨਾਲ ਸੰਬੰਧ ਬਣਾਇਆ ਜੀ। ਜੇ ਅਸੀਂ ਕੋਸ਼ਿਸ਼ ਕਰਾਂਗੇ ਉਹਦੇ ਪਰਿਵਾਰ ਨੂੰ ਮਿਲ ਕੇ ਉਹਨੂੰ ਲੜਕੀ ਤੱਕ ਪਹੁੰਚ ਕਰਕੇ ਵੀ ਉਹਦੇ 'ਤੇ ਰੇਪ ਦਾ ਪਰਚਾ ਜਿਹੜਾ ਵਾ ਉਹ ਦਰਜ ਕਰਾਈਏ ਕਿਉਂਕਿ ਉਹ ਗਲਤ ਕੀਤਾ ਉਹਨੇ ਜੀ। ਬਿਲਕੁਲ, ਹਾਂ ਹਾਂ ਬਿਲਕੁਲ। ਅਤੇ ਜਿਹੜੀਆਂ ਗਰੀਬ ਕੁੜੀਆਂ ਜਿਵੇਂ ਕੁੜੀਆਂ ਚਾਹੇ ਕੋਈ ਵਰਕਰ ਆ ਚਾਹੇ ਕੁਛ ਵੀ ਆ ਘਰਾਂ ਦੇ ਵਿੱਚ ਕੰਮ ਕਰਦੇ ਜਿਹੜੇ ਇਹੋ ਜਿਹੇ ਹਫਸ ਦੇ ਸ਼ਿਕਾਰੀ ਉਹਨਾਂ ਨੂੰ ਭੁੱਖ ਦਾ ਵਧੀਆ ਸ਼ਿਕਾਰ ਬਣਾ ਲੈਂਦੇ ਆ ਕਿਸੇ ਦੀ ਮਜਬੂਰੀ ਦਾ ਫਾਇਦਾ ਚੱਕਦੇ ਨੇ। ਦੇਖੋ ਮੈਟਰ ਇਹ ਆ ਵੀ ਜੇ ਤਾਂ ਕੋਈ ਲੜਕੀ ਫੈਕਟਰੀ 'ਚ ਲੱਗੀ ਆ ਦੁਕਾਨ 'ਤੇ ਲੱਗੀ ਆ ਜਾਂ ਮਤਲਬ ਕਿਤੇ ਉਹਦੇ 'ਤੇ ਮੈਂ ਪਿੱਛੇ ਜਿਹੇ ਮੰਨ ਜੋ ਸੁਪਰੀਮ ਕੋਰਟ ਨੇ ਮਤਲਬ ਕਮੇਟੀਆਂ ਬਣਾਉਣ ਦੇ ਆਰਡਰ ਕੀਤੇ ਸੀਗੇ 2099 ਦੀ 90-99 ਇੱਥੇ ਤਕਰੀਬਨ ਹੈ ਸੀਗਾ ਵੀ ਸੈਕਸੁਅਲ ਹਰਾਸਮੈਂਟ ਦੇ ਜਿਹੜਾ ਵਾ ਕੇਸ ਦਰਜ ਹੋਊਗਾ ਜੇ ਕੋਈ ਪ੍ਰਾਈਵੇਟ ਜਗ੍ਹਾ 'ਤੇ ਜਾਂ ਗੌਰਮੈਂਟ ਜਗ੍ਹਾ 'ਤੇ ਕੋਈ ਹਰਾਸ ਕਰਦਾ ਕੋਈ ਲੇਡੀ ਨੂੰ ਕਿਸੇ ਤਰ੍ਹਾਂ ਦਾ ਵੀ ਮਤਲਬ ਇਹ ਨਹੀਂ ਵੀ ਮਤਲਬ ਦਿਸ ਟਾਈਪ ਮਤਲਬ ਇਸ ਟਾਈਪ ਦਾ ਕੋਈ ਮਤਲਬ ਜੇ ਕਮੈਂਟ ਕਰਦਾ ਜਾਂ ਕੋਈ ਉਹਨੂੰ ਛੇੜਖਾਨੀ ਕਰਦਾ ਜਾਂ ਕੋਈ ਉਹ ਉਸੇ ਤਰ੍ਹਾਂ ਹੋਊਗਾ ਅਤੇ ਉਹਦੇ ਲਈ ਕਮੇਟੀਆਂ ਬਣਾਈਆਂ ਸੀ ਸਰਕਾਰੀ ਮਹਿਕਮੇ 'ਚ ਵੀ ਕਿਹਾ ਸੀ ਵੀ ਕਮੇਟੀਆਂ ਬਣਾਈਆਂ ਜਾਣ ਅਤੇ ਉਹ ਕਈ ਥਾਈਂ ਬਣੀਆਂ ਪਈਆਂ ਅਤੇ ਉਹ ਉਹਦੀ ਜਾਂਚ ਕਰਕੇ ਕਰੋ। ਪਰ ਇਹ ਇੱਕ ਮੈਟਰ ਅਲੱਗ ਟਾਈਪ ਦਾ ਮੈਟਰ ਆ ਕਿਉਂਕਿ ਉਹ ਲੜਕੀ ਉਹਦੇ ਘਰ ਵਾਲੇ ਨੇ ਜਾਂ ਉਹਦੇ ਪੇਰੈਂਟਸ ਨੇ ਪਤਾ ਨਹੀਂ ਉਹ ਮਤਲਬ ਐਤਬਾਰ ਕਰਕੇ ਵੀ ਇਹ ਇਹਦੇ ਬਾਪ ਬਰਾਬਰ ਆ ਜੀ ਬਿਲਕੁਲ ਬਿਲਕੁਲ ਹਾਂ ਹਾਂ ਅਤੇ ਉਹਨੂੰ ਕੰਮ 'ਤੇ ਭੇਜਿਆ ਅਤੇ ਜੇ ਉਹਨੇ ਗਲਤ ਕੀਤਾ ਵਾ ਤਾਂ ਉਹ ਗਲਤ ਦੀ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਸੀ। ਕੋਸ਼ਿਸ਼ ਕਰਾਂਗੇ ਅਸੀਂ ਜਿਹੜੀ ਦਵਾਈਏ ਅੱਗੇ ਤੁਹਾਡਾ ਕੀ ਸਟੈਪ ਹੋਏਗਾ ਇਸ ਤੋਂ ਬਾਅਦ? ਮੈਂ ਦੱਸਿਆ ਪਹਿਲਾਂ ਹੀ ਵੀ ਅਸੀਂ ਉਹਦੇ ਪਰਿਵਾਰ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਅਤੇ ਪਰਿਵਾਰ ਨੂੰ ਮਿਲ ਕੇ ਅਤੇ ਉਹਨੂੰ ਲੜਕੀ ਨੂੰ ਮਿਲ ਕੇ ਕੰਸੈਂਟ 'ਚ ਲੈ ਕੇ ਕਿਉਂਕਿ ਕਈ ਰਹਿੰਦਾ ਮਜਬੂਰੀ ਦੇ ਵਿੱਚ ਜਿਹੜੇ ਆ ਇਹੋ ਜਿਹੇ ਜਿੱਦਾਂ ਲੇਡੀਜ਼ ਗਾਂਹ ਨਹੀਂ ਆਉਣਾ ਚਾਹੁੰਦੀਆਂ ਜੀ ਵੀ ਇੱਕ ਤਾਂ ਵੀ ਕਿਉਂਕਿ ਉਹ ਕੰਮ ਤੋਂ ਹਟਾ ਲਿਆ ਜਾਊਗਾ ਜਾਂ ਕੋਈ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ ਕਿਉਂਕਿ ਅਦਰਵਾਈਜ਼ ਕੰਪਲੇਂਟ ਤਾਂ ਉਹ ਲੇਡੀ ਨੂੰ ਕਰਨੀ ਚਾਹੀਦੀ ਸੀ ਜੇ ਉਹਨੇ ਸੰਬੰਧ ਬਣਾਏ ਆ ਅਤੇ ਉਹ ਲੜਕੀ ਨੂੰ ਨੈਚੁਰਲ ਕੰਪਲੇਂਟ ਕਰਨੀ ਚਾਹੀਦੀ ਸੀ ਉਹ ਨਹੀਂ ਹੋਈ ਤੁਸੀਂ ਕਿਉਂਕਿ ਸਾਡੇ ਕੋਲ ਉਹਦੇ 'ਚ ਆ ਗਈ ਆਡੀਓ ਕਿਉਂਕਿ ਆਡੀਓ 'ਚ ਉਹ ਬਿਲਕੁਲ ਕਲੀਅਰ ਕੱਟ ਮੰਨ ਰਿਹਾ ਵੀ ਮੈਂ ਸੰਬੰਧ ਬਣਾਏ ਜੀ ਅਤੇ ਇਹ ਗੱਲ ਤੁਹਾਡੇ ਦਾ ਪਰਸਨਲ ਮੈਟਰ ਮੈਂ ਪੁੱਛਣਾ ਨਹੀਂ ਚਾਹੁੰਦਾ ਸੀ। ਆਡੀਓ ਹਾਲੇ ਤੇਰ ਕਿਸੇ ਕੋਲ ਨਹੀਂ ਹੈ, ਆਡੀਓ ਸਿਰਫ ਤੁਹਾਡੇ ਕੋਲ ਆ। ਹਾਂਜੀ, ਤੁਹਾਡਾ ਸੋਰਸ ਕਿਵੇਂ ਪੈਦਾ ਕੀਤਾ? ਉਹ ਮਤਲਬ ਸਾਡੇ ਬਹੁਤ ਸੋਰਸਿਸ ਆ, ਸਾਨੂੰ ਮਤਲਬ ਕੀ ਕਹਿੰਦੇ ਆ ਜੇਲ੍ਹਾਂ ਦੇ ਵਿੱਚੋਂ ਇਨਫੋਰਮੇਸ਼ਨ ਮਿਲ ਜਾਂਦੀ ਆ ਜੀ। ਹਾਂ, ਹੋਰ ਕਈ ਥਾਵਾਂ ਮਤਲਬ ਸਰਕਾਰੀ ਵਿਭਾਗਾਂ 'ਚੋਂ ਇਨਫੋਰਮੇਸ਼ਨ ਸਾਡੇ ਕੋਲ ਕਲੈਕਟ ਕਰ ਲੈਂਦੇ, ਅਸੀਂ ਆ ਜਾਂਦੇ ਆ ਇਸ ਤਰ੍ਹਾਂ ਦੀ ਆ ਜਾਂਦੀ ਆ ਜੀ। ਅਤੇ ਜਿਹੜਾ ਤਾਲੀਆਲ ਸਾਹਿਬ, ਤੁਸੀਂ ਸਾਡੇ ਚੈਨਲ 'ਤੇ ਇੱਕ ਪ੍ਰੋਗਰਾਮ ਵੀ ਸ਼ੁਰੂ ਕੀਤਾ ਜਿਸ ਦੇ ਵਿੱਚ ਤੁਹਾਡਾ ਪੂਰਾ ਸਹਿਯੋਗ ਆ ਵਹਿਮ ਭਰਮ, ਤੁਸੀਂ ਉਸ ਰਾਹੀਂ ਵੀ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਅਜਿਹੇ ਪੰਡਤਾਂ ਤੋਂ ਜੋਤਿਸ਼ਾਂ ਤੋਂ ਦੂਰ ਰਹੋ, ਪਰ ਫਿਰ ਵੀ ਇਹ ਜਿਹੜੇ ਕੁਛ ਐਸੇ ਬੰਦੇ ਇਹਨਾਂ ਦੇ ਜਾਲ 'ਚ ਫਸ ਜਾਂਦੇ, ਚੱਲ ਜਾਲ 'ਚ ਫਸਣ ਵਾਲੀ ਕੀਤੇ ਉਸਨੇ ਆਪਣੀ ਹਾਊਸ ਮਿਟਾਉਣ ਲਈ ਫੋਨ ਕੀਤਾ ਜੀ। ਦੇਖੋ ਇਸ ਤਰ੍ਹਾਂ ਦੇ ਕਈ ਨੇ, ਕਈ ਤਾਂ ਅਸੀਂ ਬੜੇ ਹੈਰਾਨ ਹੋ ਜਾਂਦੇ, ਪਰਿਵਾਰਕ ਮੈਂਬਰਾਂ ਤੱਕ ਵਸੀਕਰਨ ਕਰਨ ਦੀ ਗੱਲ ਕਰ ਦਿੰਦੇ, ਕਈ ਮੈਂ ਸੁਣ ਕੇ ਹੈਰਾਨ ਹੁੰਦੇ ਕਈ ਜੀ। ਹਾਂ, ਮਤਲਬ ਇਹ ਬਹੁਤ ਗਲਤ ਚੀਜ਼ ਆ ਵੀ ਮਤਲਬ ਇੱਕ ਮਾਨਸਿਕ ਰੋਗੀ ਨੇ, ਮੈਂ ਤਾਂ ਕਹੂੰਗਾ ਇਹ ਲੋਕ ਜਿਹੜੇ ਨੇ, ਕਿਉਂਕਿ ਵਸੀਕਰਨ ਹੈ ਹੀ ਨਹੀਂ, ਅਸੀਂ ਤਾਂ ਇਹ ਗੱਲ ਮੰਨਦੇ ਵੀ ਇਹ ਚੀਜ਼ ਹੈ ਨਹੀਂ। ਹਾਂ ਹਾਂ ਹਾਂ, ਵੀ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਵੀ ਇਹ ਮਤਲਬ ਝਾਸੇ ਲੈ ਕੇ ਮਤਲਬ ਇਹਨਾਂ ਤੋਂ ਬਲੈਕਮੇਲ ਨਹੀਂ ਹੋਣਾ ਚਾਹੀਦਾ ਜੀ। ਉਸ ਪੰਡਤ ਨੇ ਵੀ ਲੱਖਾਂ ਰੁਪਈਆ ਲੈ ਲਿਆ ਹੋਣਾ ਉਸ ਬਜ਼ੁਰਗ ਤੋਂ। ਦੇਖੋ ਉਹ ਜਾਣਦਾ ਜਾਂ ਉਹ ਮਤਲਬ ਜਿਹੜਾ ਵਾ ਬੰਦਾ ਜਿਹੜਾ ਇਹ ਮਤਲਬ ਬਲਵਿੰਦਰ ਸਿੰਘ ਬਾਵਾ ਉਹ ਜਾਣਦਾ ਜੀ। ਹਾਂ ਹਾਂ, ਕੀ ਹੈ, ਪਰ ਇਹ ਬਿਲਕੁਲ ਗਲਤ ਗੱਲ ਹੈ। ਇਸ ਤਰ੍ਹਾਂ ਜਿਹੜਾ ਵਾ ਇਹਦਾ ਬਿਜ਼ਨਸ ਕਿੱਥੇ ਕਾ ਕੁਛ ਪਤਾ ਵੀ ਕੂਕੇ ਪਿੰਡ ਕਿੱਥੇ ਕਾ ਕੁਛ? ਦੇਖੋ ਇਹ ਤਾਂ ਕੋਈ ਮਤਲਬ ਕੂਕਾ ਪਿੰਡ ਕਿੱਡਾ ਕਿਆ ਕਿਤੇ ਜੀ। ਹਾਂ, ਉਹ ਕੋਈ ਐਡੀ ਗੱਲ ਨਹੀਂ ਹੈ ਜੀ। ਅਸੀਂ ਆਪਣੇ ਚੈਨਲ ਦੇ ਰਾਹੀਂ ਜਦੋਂ ਬਲਵਿੰਦਰ ਸਿੰਘ ਨਾਲ ਗੱਲਬਾਤ ਕਰਨ ਦੀ ਧਾਲੀਵਾਲ ਦੀ ਸਾਹਿਬ ਦੀ ਰਿਕਾਰਡਿੰਗ ਸੁਣਨ ਤੋਂ ਬਾਅਦ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਗੋਂ ਬਲਵਿੰਦਰ ਸਿੰਘ ਬਾਵਾ ਸੀ ਜਿਹੜਾ ਕੂਕੇ ਪਿੰਡ ਅੱਡੇ ਦੇ ਵਿੱਚ ਜਿਹਦੀ ਆਂਡਿਆਂ ਦੀ ਬਿਜ਼ਨਸ ਦੀ ਦੁਕਾਨ ਆ, ਜਦੋਂ ਉਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਸਗੋਂ ਆਪਦਾ ਮਿਸਬਿਹੇਵ ਸਾਡੇ ਨਾਲ ਕੀਤਾ, ਪੱਤਰਕਾਰਾਂ ਨਾਲ ਵੀ ਅਸੀਂ ਫੋਨ 'ਤੇ ਗੱਲਬਾਤ ਕੀਤੀ ਤਾਂ ਉਸਨੇ ਪੱਤਰਕਾਰ ਨਾਲ ਵੀ ਮਿਸਬਿਹੇਵ ਕੀਤਾ। ਹੁਣ ਅਸੀਂ ਇਹ ਤੁਹਾਨੂੰ ਆਪਣੇ ਚੈਨਲ ਰਾਹੀਂ ਇਹ ਰਿਕਾਰਡਿੰਗ ਵੀ ਸੁਣਾਉਣ ਲੱਗੇ ਹਾਂ ਅਤੇ ਰਿਕਾਰਡਿੰਗ ਸੁਣਨ ਤੋਂ ਬਾਅਦ ਅਸੀਂ ਬਲਵਿੰਦਰ ਸਿੰਘ ਬਾਵਾ ਜਿਸ ਦੀ ਉਮਰ 60 ਸਾਲ ਆ ਅਤੇ ਜਿਸ ਦੀ ਕੂਕੇ ਅੱਡੇ ਦੇ ਵਿੱਚ ਆਂਡਿਆਂ ਦਾ ਬਿਜ਼ਨਸ ਆ, ਉਸ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਸ ਦਾ ਜਿਹੜਾ ਇਸ ਲੜਕੀ ਬਾਰੇ ਜਿਸ ਨੂੰ ਆਪਣੇ ਪੰਡਤ ਨੂੰ ਫੋਨ ਲਾ ਕੇ ਵਸੀਕਰਨ ਕਰਕੇ ਬੱਸ ਘਰ ਵਿੱਚ ਕਰਕੇ ਰਾਣਾ ਜੀ ਮੈਂ ਗੱਲ ਥੋੜ੍ਹੀ ਜਿਹੀ ਰੋਕ ਕੇ ਗੱਲ ਕਰਦਾ। ਸਾਡਾ ਇਸ ਆਡੀਓ ਨੂੰ ਮਤਲਬ ਦੇ ਵਿੱਚ ਆਪਣਾ ਜਿਹੜਾ ਵਿਊ ਦੇਣ ਦਾ ਇੱਕ ਆਈਡੀਆ, ਇੱਕ ਪ੍ਰੈਸ ਦੇ ਵਿੱਚ ਲਿਆਉਣ ਦਾ ਇੱਕ ਆਈਡੀਆ ਇਹ ਹੈ ਵੀ ਜਿਹੜੇ ਘਰਾਂ ਦੇ ਵਿੱਚ ਲੜਕੀਆਂ ਲੇਡੀਜ਼ ਕੰਮ ਕਰਦੀਆਂ ਨੇ ਜੀ, ਕੱਲੀਆਂ ਕਰਦੀਆਂ ਨੇ, ਉਹਨਾਂ ਨੂੰ ਹਾਂ ਹਾਂ ਆਉਣੇ ਚਾਹੀਦੀਆਂ, ਉਹਨਾਂ ਦੇ ਪੇਰੈਂਟਸ ਨੂੰ ਵੀ ਇਹ ਗੱਲ ਦਾ ਜਾਂ ਘਰਦਿਆਂ ਨੂੰ ਉਹਦੇ ਪਰਿਵਾਰ ਨੂੰ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ, ਦੇਖਣਾ ਚਾਹੀਦਾ ਅਤੇ ਉਹਨਾਂ ਲੜਕੀਆਂ ਨੂੰ ਵੀ ਜੇ ਖੁਦਾ ਨਾ ਖਾਸਤਾ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ।
ਜੀ ਤੁਸੀਂ ਇੱਕ ਵਾਰ ਆਪਣਾ ਨੰਬਰ ਵੀ ਰਿਪੀਟ ਕਰ ਦਿਓ। ਕੋਈ ਨੰਬਰ ਦੀ ਕੋਈ ਗੱਲ ਨਹੀਂ, ਸਾਡਾ ਨੰਬਰ ਨੈਟ ਦੇ ਉੱਤੇ ਕੋਈ ਵੀ ਅਵੇਲੇਬਲ ਆ, ਮਤਲਬ ਜਿੱਥੋਂ ਮਰਜ਼ੀ ਕੋਈ ਕੱਢ ਲਏ, ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਜਿਹੇ ਭੇੜੀਆਂ ਅਤੇ ਸਿਕੰਜਾ ਕਰਾਉਣ ਕਸਮ ਦੀ ਅਪੀਲ ਕਰਾਂਗੇ ਪ੍ਰਸ਼ਾਸਨ ਨੂੰ ਵੀ ਅਜਿਹੇ ਭੇੜੀਏ ਜਿਹੜੇ ਗਰੀਬਾਂ ਦੀਆਂ ਮਜਬੂਰੀਆਂ ਦਾ ਫਾਇਦਾ ਚੱਕ ਕੇ, ਗਰੀਬ ਕੁੜੀਆਂ ਦੀਆਂ ਮਜਬੂਰੀਆਂ ਦਾ ਫਾਇਦਾ ਚੱਕ ਕੇ ਇਹਨਾਂ ਨੂੰ ਹਫਸ ਦਾ ਸ਼ਿਕਾਰ ਬਣਾਉਂਦੇ ਨੇ, ਇਹਨਾਂ 'ਤੇ ਨੱਥ ਪੈਣੀ ਚਾਹੀਦੀ। ਹੁਣ ਅਸੀਂ ਆਪਣੇ ਚੈਨਲ ਦੇ ਰਾਹੀਂ ਕੋਸ਼ਿਸ਼ ਕਰਦੇ ਹਾਂ ਕਿ ਬਲਵਿੰਦਰ ਸਿੰਘ ਬਾਬਾ ਨਾਲ ਗੱਲਬਾਤ ਕੀਤੀ ਜਾਵੇ ਤਾਂ ਜੋ ਉਹਨਾਂ ਤੋਂ ਵੀ ਅਸਲੀ ਸੱਚ ਜਿਹੜਾ ਸਾਹਮਣੇ ਆ ਸਕੇ। ਜਦੋਂ ਹੀ ਸਾਡੇ ਚੈਨਲ ਦੀ ਬਲਵਿੰਦਰ ਸਿੰਘ ਬਾਬਾ ਜਿਹੜਾ ਜਿਸ ਦੀ ਉਮਰ ਮੈਂ ਪਹਿਲਾਂ ਵੀ ਦੱਸੂਗਾ 60 ਸਾਲ ਦੀ, ਉਸ ਨਾਲ ਸੰਪਰਕ ਹੁੰਦਾ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣੇ ਚੈਨਲ ਦੇ ਵਿੱਚ ਉਸ ਦੀ ਆਡੀਓ ਜਾਂ ਫੋਨ 'ਤੇ ਸੰਪਰਕ ਹੁੰਦਾ ਤਾਂ ਉਸ ਦੀ ਆਡੀਓ ਵਿੱਚ ਚਲਾਈ ਜਾਵੇ। बाबा प्रेम करना होगा उससे, जब आप उसको देखते हो तो आपके मन में क्या आता है? बाबा मन में क्या हो, आपका प्रेम करना उसके साथ। प्रेम तो देखो, प्रेम तो आए, शादी करेंगे बाबा उसके साथ, प्रेम करेंगे। आपकी पहले शादी हो चुकी है कि नहीं? आपकी शादी? बाबा जी उदन उदन मेरा प्रेम जय बनाया यार। पहले उससे का उससे बात होती है आपकी? अभी उससे बात हुई है कभी स्मिता रानी से? हाँ जी, अली बात हो चुकी है। हाँ जी। कहाँ पे? अपने घर में तो उसके घर में? तो उसके घर में नहीं, उसके पिंड में नहीं। तो अब नहीं, अब नहीं है, अब नहीं, अब मेरी नहीं। तो अब आप उसको वक्त में करना चाहते हैं? करना चाहते हैं उसके उसकी घर में। तो आप उसको फिर पैसे देते हो महीने का या क्या देते हो? आप उसको पैसे देते हो? पैसा अपने शौक से करती है? अपने शौक से करती है? शौक से? हाँ जी, शौक से ही। तो आपकी उम्र कितनी हो गई? आपकी उम्र 60 साल हो गई। तो छोटा नाम है कोई आपका? छोटा नाम आपका? छोटा नाम है कोई? छोटा नाम, छोटा नाम है कोई आपका? छोटा नाम बलविंदर सिंह। अंडे बाबा, बाबा गंदे बाबा। तो आप काम क्या करते हो? ये अंडे का काम करते हैं? हाँ जी, हाँ जी। ठीक है बेटा, शादी करनी है आपने? शादी? हाँ जी, हाँ जी। ठीक है, तो चलो ठीक है, मैं सामान मंगा के आपका काम शुरू कर रहा हूँ। ठीक है बेटा। हाँ,